हाँ जी सत श्री अकाल भाई। पहला तो सारिਆਂ ਨੂੰ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਆਂ। ਤੁਹਾਡੇ ਕੁਝ ਕਮੈਂਟ ਆਏ ਸੀਗੇ, ਆਪਾਂ ਉਹਨਾਂ ਦੇ ਵੀਡੀਓ ਬਣਾਵਾਂਗੇ ਅੱਜ। ਨਾਲੇ ਆਪਾਂ ਤੁਹਾਨੂੰ ਜਾਨਵਰ ਦਿਖਾਈ ਜਾਂਦੇ ਨਾਲ। ਤੇ ਕਈ ਵੀਰ ਕਹਿ ਦਿੰਦੇ ਯਾਰ ਬਾਈ ਵੀਡੀਓ ਨਹੀਂ ਪਾਉਂਦਾ ਤੂੰ, ਬਹੁਤ ਟਾਈਮ ਲਾ ਦਿੰਦਾ ਬਾਈ, ਵੀਡੀਓ ਪਾ ਦਿਆ ਕਰ ਛੇਤੀ। ਉਹ ਗੱਲ ਪਤਾ ਕੀ ਹੈ ਯਾਰ ਵੀਰੇ, ਮੇਰੀ ਹੈਗੀ ਦੁਕਾਨ ਨਾਲ। ਮੈਂ ਇੱਥੇ ਜਦੋਂ ਮੂਹਰੇ ਹੁੰਦਾ, ਜੇ ਮੰਨ ਕੇ ਚੱਲਾਂ ਮੈਂ ਵੀਡੀਓ ਬਣਾਉਣ ਲੱਗ ਜਾਂਦਾ ਮਗਰ, ਤਾਂ ਮੂਹਰੇ ਕੋਈ ਨਾ ਕੋਈ ਆ ਜਾਂਦਾ ਵਾ। 5-7 ਮਿੰਟ 10 ਲੱਗ ਜਾਂਦੇ ਆ ਮਗਰ ਵੀਡੀਓ ਬਣਾਉਣ ਨੂੰ। ਤੇ ਫਿਰ ਮੂਹਰੇ ਕੋਈ ਆ ਜਾਂਦਾ, ਫਿਰ ਕੱਟ ਕੇ ਆਉਣਾ ਪੈਂਦਾ ਵਿੱਚੋਂ, ਫਿਰ ਰਿਕਾਰਡ ਕਰਨੀ ਹੁੰਦੀ ਆ, ਫਿਰ ਉਹਦੇ ਵਾਸਤੇ ਵੀ ਟਾਈਮ ਚਾਹੀਦਾ ਵਾ। ਸੋ ਇਸ ਲਈ ਬਾਈ ਬਣ ਕੇ ਜਦੋਂ ਮੇਰਾ ਟਾਈਮ ਲੱਗਦਾ ਹੁੰਦਾ ਮੈਂ ਪਾ ਦਿੰਦਾ ਹੁੰਦਾ। ਤੇ ਕਈ ਵੀਰ ਕਹਿੰਦੇ ਆ ਵੀ ਐਂ ਕਰਕੇ ਵੀ ਯਾਰ ਪਿੰਜਰਾ ਵੀ ਕਿੱਡਾ ਕੁ ਚਾਹੀਦਾ ਵਾ, ਮੰਨ ਕੇ ਚੱਲ 1 ਪੇਅਰ ਹੋਵੇ ਜਾਂ 2 ਪੇਅਰ ਹੋਣ। ਮੈਂ ਤਾਂ ਤੁਹਾਨੂੰ ਇਹ ਰਾਏ ਦਿੰਦਾ ਵੀ ਪਿੰਜਰਾ ਜਿੰਨਾ ਹੋ ਸਕਦਾ ਵੱਡੇ ਤੋਂ ਵੱਡਾ ਚਾਹੀਦਾ। ਹੁਣ ਆਹ ਦੇਖੋ ਤੁਸੀਂ, ਮੇਰੇ ਇੱਕ ਆਹ ਚਿੜੀ ਆ, ਇਹਨੂੰ ਗੱਲਾ ਨਹੀਂ ਮਿਲਿਆ। ਇਹਨੇ ਦੇਖੋ ਥੱਲੇ ਆਂਡੇ ਧਰ ਲਏ ਇੱਥੇ, ਇਹਨੂੰ ਗੱਲਾ ਕੋਈ ਮਿਲਿਆ ਨਹੀਂ, ਗੱਲਾ ਵਿਹਲਾ ਨਹੀਂ ਹੋਣਾ ਕੋਈ, ਤਾਂ ਇਹਨੇ ਥੱਲੇ ਆਂਡੇ ਧਰ ਲਏ ਇੱਥੇ। ਇਹਨੇ ਇੱਥੇ ਬੱਚੇ ਕੱਢ ਲੈਣੇ, ਪਰ ਬੱਚੇ ਇਹਦੇ ਮੈਂ ਚੱਕ ਕੇ ਕਿਸੇ ਹੋਰ ਗੱਲੇ ਦੇ ਵਿੱਚ ਧਰੂੰਗਾ, ਕਿਉਂਕਿ ਇੱਥੇ ਮਰ ਜਾਣੇ ਆ ਇਹ ਬੱਚੇ। ਹੋਰ ਵੱਡੀਆਂ ਚਿੜੀਆਂ ਤੰਗ ਕਰਨ ਲੱਗ ਜਾਂਦੀਆਂ ਆ ਕੇ ਉੱਥੇ। ਤੇ ਪਿੰਜਰਾ ਮੈਂ ਕਹਿੰਦਾ ਸੀ ਪਿੰਜਰਾ ਵੱਡੇ ਤੋਂ ਵੱਡਾ ਹੋਵੇ ਵੀਰੇ, ਜਿੰਨਾ ਤੁਸੀਂ ਬਣਾ ਸਕਦੇ ਆ। ਮੰਨ ਕੇ ਚਲੋ ਜੇ 2 ਪੇਅਰ ਆ ਤੁਹਾਡਾ 3x3 ਦਾ ਪਿੰਜਰਾ ਹੋਣਾ ਚਾਹੀਦਾ ਵਾ। 2 ਫੁੱਟ ਮੂੰਹ ਨੂੰ, 3 ਉੱਚਾ ਤੇ 3 ਚੌੜਾ, ਏਡਾ ਕੁ ਪਿੰਜਰਾ ਹੋਣਾ ਚਾਹੀਦਾ ਵਾ। ਤੇ ਧੁੱਪ ਇਹਨਾਂ ਨੂੰ ਬਾਈ ਪੁੱਛਦਾ ਕਿੰਨੀ ਕੁ ਜ਼ਰੂਰੀ ਆ। ਧੁੱਪ ਵੀਰੇ ਨਾ ਲੱਗੇ ਤਾਂ ਸਰ ਜੂਗਾ, ਜੇ ਬਾਹਲੀ ਲੱਗ ਗਈ ਤਾਂ ਮਰ ਜਾਂਦੀਆਂ ਇਹ। ਸਮਝ ਗਈ ਗੱਲ ਬਾਈ? ਐਂ ਕਰਕੇ ਵੀ ਜੇ ਧੁੱਪ ਨਾਲ ਲੱਗੂ, ਜਿੱਥੇ ਵੀ ਛਾਵੇਂ ਆਪਣੇ ਕੋਈ ਚੱਕਰ ਨਹੀਂ, ਇਹਨਾਂ ਨੂੰ ਧੁੱਪ ਨਾਲ ਲੱਗੂਗੀ। ਸਿਆਲਾਂ 'ਚ ਕਿਉਂ ਕਰਕੇ ਆਪਾਂ 100 ਵਾਟ ਦਾ ਬਲਬ ਲਾ ਦਿੰਦੇ ਹਾਂ, ਅਤੇ ਉਹ ਧੁੱਪ ਦੀ ਕਮੀ ਇਹਨਾਂ ਦੀ ਪੂਰੀ ਕਰ ਦਿੰਦਾ ਵਾ। ਅਤੇ ਜੇ ਗਰਮੀਆਂ 'ਚ ਹਾਂ ਧੁੱਪ ਲੱਗੀ ਜਾਂਦੀ ਇਹਨਾਂ ਨੂੰ, ਫਿਰ ਉਹਦੇ ਨਾਲ ਇਹ ਮਰਨ ਲੱਗ ਜਾਂਦੀਆਂ ਵਾ। ਅਤੇ ਵੀਰ ਪਿੰਡ ਪੁੱਛਦਾ ਸੀ ਮੇਰਾ ਕਿਹੜਾ ਵਾ? ਪਿੰਡ ਵੀਰੇ ਮੇਰਾ ਦੌਦਰਾ, ਜ਼ਿਲ੍ਹਾ ਮੇਰਾ ਹੈਗਾ ਮੋਗਾ। ਅਤੇ ਜਾਂ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਇਹਨਾਂ ਨੂੰ ਹੈਂਡ 'ਤੇ ਆਪਾਂ ਵੀ ਫੀਡ ਕਰਾ ਸਕਦੇ ਹਾਂ, ਵੀ ਆਪਾਂ ਹੈਂਡ 'ਤੇ ਇਹਨਾਂ ਨੂੰ ਗਿਝਾ ਸਕਦੇ ਹਾਂ। ਹਾਂ ਵੀਰੇ ਗਿਝਾ ਸਕਦੇ, ਪਰ ਉਹਦੇ ਲਈ ਟਾਈਮ ਬਹੁਤ ਚਾਹੀਦਾ ਇਹਨਾਂ ਵਾਸਤੇ। ਮੰਨ ਕੇ ਚੱਲ ਵੀ ਇਹਨਾਂ ਨੂੰ ਨਾ ਬੱਚਿਆਂ ਨੂੰ ਫੀਡ ਕਰਾਉਣੀ ਪੈਂਦੀ ਆ ਅੱਧੇ ਘੰਟੇ ਬਾਅਦ ਫੀਡ ਕਰਾਉਣੀ ਪੈਂਦੀ ਆ। ਜੇ ਛੋਟੇ ਹੋਣ ਤਾਂ ਉਹ ਤੈਨੂੰ ਅੱਧੇ ਘੰਟੇ ਬਾਅਦ ਫੀਡ ਕਰਾਉਣੀ ਪੈਂਦੀ ਆ। ਅਤੇ ਫਿਰ ਉਹ ਬੰਦਾ ਹੈਂਡ 'ਤੇ ਉਹੀ ਗਿਝਾ ਸਕਦਾ ਜਿਹਦੇ ਕੋਲ ਬਾਹਲਾ ਟਾਈਮ ਆ, ਜਿਹੜਾ ਸਾਰਾ ਦਿਨ ਵਿਹਲਾ ਹੀ ਇਹਨਾਂ ਕੋਲੇ, ਉਹ ਗਿਝਾ ਸਕਦਾ ਵਾ। ਵੱਡੇ ਹੋ ਕੇ ਤਾਂ ਚੱਲ ਆਪੇ ਖਾਣ ਲੱਗ ਜਾਂਦੇ ਆ, ਜਿੰਨਾ ਚਿਰ ਛੋਟੇ ਆ ਉਹਨਾਂ ਚਿਰ ਤਾਂ ਇਹਨਾਂ ਨੂੰ ਅੱਧੇ ਘੰਟੇ ਬਾਅਦ ਫੀਡ ਕਰਨੀ ਪੈਂਦੀ ਆ ਵੀਰੇ। ਅਤੇ ਕਈ ਵੀ ਪੁੱਛਦੇ ਹੁੰਦੇ ਆ ਮੈਨੂੰ ਵੀ ਯਾਰ ਵੀ ਇਹਨਾਂ ਦੀ ਦੁਕਾਨ ਵੀ ਆਹ ਪਿੰਡ 'ਚ ਆਹ ਸ਼ਹਿਰ 'ਚ ਇੱਥੇ ਕਿੱਥੇ ਕੁ ਨੇੜੇ ਹੋਊਗੀ ਦੁਕਾਨ? ਪਹਿਲਾਂ ਤਾਂ ਵੀਰੇ ਮੈਂ ਤੁਹਾਨੂੰ ਰਾਏ ਦਿੰਦਾ ਵੀ ਦੁਕਾਨ ਤੋਂ ਨਾ ਲਓ। ਹਾਂ ਦੁਕਾਨ ਤੋਂ ਲੈ ਲਓ, ਪਰ ਜਿਹਨੂੰ ਨਹੀਂ ਨੌਲੇਜ ਨਾ ਇਹਨਾਂ ਦੀ ਵੀ ਹਾਂ ਵੀ ਆਹ ਬੱਚੇ ਆ ਜਾਂ ਹਾਂ ਪੇਅਰ ਵੱਡੀ ਉਮਰ ਦਾ ਵਾ, ਵੀ ਇਹ ਨਹੀਂ ਲੈਣਾ, ਉਹ ਬੰਦੇ ਨਾ ਲੈਣ। ਬਾਕੀ ਮੈਂ ਇਹ ਨਹੀਂ ਕਹਿੰਦਾ ਵੀ ਹਾਂ ਹਰੇਕ ਦੁਕਾਨਦਾਰ ਕੋਲ ਵੀ ਮਾੜੇ ਹੀ ਹੋਣਗੇ ਜਿਹੜੇ ਇਹ ਪੇਅਰ ਹੋਣਗੇ। ਬਾਕੀ ਜੇ ਤੁਹਾਡਾ ਹਾਂ ਵੀ ਉਹ ਤੁਹਾਨੂੰ ਜਾਣਕਾਰ ਹੈਗਾ ਤੁਹਾਡਾ ਬੰਦਾ, ਉਹ ਵੀ ਤੁਹਾਨੂੰ ਪਤਾ ਵੀ ਤੁਹਾਨੂੰ ਯਕੀਨ ਆ ਉਹਦੇ 'ਤੇ ਵੀ ਹਾਂ ਵੀ ਆਪਾਂ ਨੂੰ ਇਹ ਮਾੜੀ ਚੀਜ਼ ਨਹੀਂ ਦਿੰਦਾ, ਹਾਂ ਉਹ ਤੋਂ ਲੈ ਲਓ, ਕੋਈ ਚੱਕਰ ਨਹੀਂ ਗਾ। ਪਰ ਉਹ ਤੋਂ ਵੀ ਲੈਣੇ ਆ ਨਾ ਛੋਟੇ ਪੇਅਰ ਲੈ ਲਓ ਵੀਰੇ, ਤੁਸੀਂ ਪੱਠੇ ਲੈ ਲਓ ਯਾਰ, ਵੀ ਦੂਜੇ ਨਾ ਲਓ, ਵੱਡੇ ਪੇਅਰ ਨਾ ਲਓ। ਵੱਡੇ ਪੇਅਰ ਹੋ ਸਕਦਾ ਵੀ ਮੰਨ ਕੇ ਚਲੋ ਵੀ 70% ਉਹਨਾਂ ਨੂੰ ਨਾ ਕਿਸੇ ਕਮੀ ਕਰਕੇ ਉਹਨਾਂ ਨੂੰ ਵੇਚਿਆ ਹੁੰਦਾ ਕਿਸੇ ਨੇ ਗਾਹਾਂ ਦੁਕਾਨਦਾਰ ਨੇ ਕਿਹੜਾ ਉਹਦੇ ਕੋਲ ਰੱਖੇ ਹੁੰਦੇ ਆ ਉਹ, ਅਤੇ ਉਹ 70% ਮੰਨ ਕੇ ਚੱਲੋ ਵੀ ਕਿਸੇ ਕਮੀ ਕਰਕੇ ਵੇਚਿਆ ਹੁੰਦਾ। ਅਤੇ ਹਾਂ ਸਹੀ ਵੀ ਆ ਸਕਦੇ ਆ, ਮੰਨ ਕੇ ਚੱਲੋ ਵੀ ਕਿਸੇ ਨੇ ਵੀ ਛੱਡਣੇ ਹੀ ਆ, ਹਾਂ ਸਾਰੇ ਹੀ ਛੱਡਣੇ ਆ, ਉਹ ਵਧੀਆ ਪੇਅਰ ਵੀ ਹੋ ਸਕਦੇ ਆ ਵੀ ਕਿਸੇ ਕੋਲ। ਹਾਂ ਜਿਹਨੂੰ ਨੌਲੇਜ ਨਹੀਂ ਹੈਗੀ ਉਹ ਵੀਰ ਬਣ ਕੇ ਹੈ ਨਾ ਦੁਕਾਨ ਤੋਂ ਨਾ ਹੀ ਲਓ। ਜੇ ਤੁਹਾਡਾ ਘਰੇ ਕੋਈ ਹੋਰ ਮਿੱਤਰ ਹੈਗਾ ਕੋਈ, ਉਹ ਤੋਂ ਲੈ ਲਓ ਤੁਸੀਂ ਘਰੇ ਪੇਅਰ, ਉਹ ਤੋਂ ਲੈ ਲਓ ਵੀ ਹਾਂ ਜਿਹਦਾ ਪਤਾ ਵੀ ਹਾਂ 1-2 ਵਾਰੀ ਇਹਨੇ ਬੱਚੇ ਦਿੱਤੇ ਆ, ਉਹ ਤੋਂ ਲੈ ਲਓ। ਅਤੇ ਬਾਕੀ ਜੇ ਕੋਈ ਹੋਰ ਮੇਰੇ ਵੀਰ ਕਿਸੇ ਨੇ ਸਵਾਲ ਜਵਾਬ ਹੁੰਦਾ ਪੁੱਛਣਾ ਕੋਈ, ਕਮੈਂਟ ਕਰ ਲਿਆ ਕਰੋ, ਕੋਈ ਚੱਕਰ ਨਹੀਂ, ਆਪਾਂ ਤੁਹਾਨੂੰ ਦੱਸ ਦਿਆਂਗੇ ਸਾਰਾ ਜਿੰਨਾ ਕੁ ਆਪਾਂ ਨੂੰ ਇਹਨਾਂ ਬਾਰੇ ਪਤਾ ਹੈਗਾ ਵਾ। ਅਤੇ ਹੋਰ ਇੱਕ ਮੇਰਾ ਵੀਰ ਪੁੱਛਦਾ ਸੀ ਵੀਰੇ ਤੁਸੀਂ ਇਹਨਾਂ ਦੀ ਕਿਸੇ ਤੋਂ ਜਾਣਕਾਰੀ ਲਈ ਸੀ ਜੋ ਰੱਖਣੀਆਂ ਸੀ? ਨਹੀਂ ਵੀਰੇ ਮੈਂ ਨਾ ਕਿਤੋਂ ਨਹੀਂ ਜਾਣਕਾਰੀ ਲਈ ਸੀ ਇਹਨਾਂ ਨੂੰ, ਮੈਂ ਤਾਂ ਉਦੋਂ ਤਕਰੀਬਨ ਛੋਟਾ ਹੀ ਸੀਗਾ। ਅਤੇ ਮੈਂ 2009 'ਚ ਲੈ ਕੇ ਆਇਆ ਸੀ ਵੀਰੇ ਇਹ ਚਿੜੀਆਂ, ਅਤੇ ਉਦੋਂ ਦੀ ਬਸ ਆਈਂ ਘਰੇ ਹੀ ਨੌਲੇਜ ਇਕੱਠੀ ਕੀਤੀ ਆ। ਮੰਨ ਕੇ ਚਲੋ ਵੀ ਐਕਸਪੀਰੀਅੰਸ ਵੀ ਐਂ ਰੱਖ ਕੇ ਹੀ ਹੋਇਆ ਵੀ ਕੀ ਇਹਨਾਂ ਨੂੰ ਕਮੀ ਆ, ਕੀ ਚਾਹੀਦਾ ਇਹਨਾਂ ਨੂੰ। ਜਦੋਂ ਇਹਨਾਂ ਕੋਲ ਬੈਠਦੇ ਆ ਨਾ ਆਪਾਂ ਘੰਟਾ 2-2 ਘੰਟੇ, ਅਤੇ ਉਦੋਂ ਇਹਨਾਂ ਦਾ ਸਾਰਾ ਜਾਣੀ ਬੋਲੀ ਵੀ ਸਮਝ ਆਉਣ ਲੱਗ ਜਾਂਦੀ। ਜਿਹਦੀਆਂ ਬੰਦੇ ਨੇ ਰੱਖੀਆਂ ਨਾ ਉਹ ਤਾਂ ਇਹਨਾਂ ਦੀ ਬੋਲੀ ਵੀ ਸਮਝਣ ਲੱਗ ਜਾਂਦਾ ਵਾ ਵੀ ਇਹ ਕੀ ਭਾਲਦੀਆਂ, ਪਾਣੀ ਭਾਲਦੀਆਂ ਜਾਂ ਦਾਣੇ ਭਾਲਦੀਆਂ ਵਾ। ਅਤੇ ਜਿਹਦੀਆਂ ਰੱਖੀਆਂ ਹੁੰਦੀਆਂ ਉਹਨੂੰ ਤਾਂ ਸਾਰਾ ਇਹਨਾਂ ਦਾ ਭੇਤ ਆ ਜਾਂਦਾ ਵਾ। ਬਾਕੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ,
ਤੇ ਹੋਰ ਮੇਰੇ ਕਈ ਵੀਰ ਮੈਨੂੰ ਪੁੱਛਣ ਲੱਗ ਜਾਂਦੇ ਆ ਵੀਰੇ ਤੁਹਾਡੇ ਕੋਲੇ, ਫੋਨ ਲਾ ਕੇ ਪੁੱਛਣ ਲੱਗ ਜਾਂਦੇ ਆ ਵੀਰੇ ਤੁਹਾਡੇ ਕੋਲ ਉਹ ਤੋਤਾ ਹੈਗਾ ਜਾਂ ਬੋਲਣ ਵਾਲਾ ਜਾਂ ਹੋਰ ਕੁਛ ਨਹੀਂ, ਹੈ ਨਾ। ਉਹਨਾਂ ਨੂੰ ਸ਼ਾਇਦ ਐਂ ਲੱਗਦਾ ਹੋਊਗਾ ਵੀ ਮੇਰੀ ਇਹ ਪੈਟ ਸ਼ੋਪ ਆ ਇਹਨਾਂ ਦੀ। ਤਾਂ ਉਹਨਾਂ ਨੂੰ ਮੈਂ ਦੱਸ ਦਿੰਦਾ ਵੀਰਾਂ ਨੂੰ ਵੀ ਮੇਰੀ ਇਹ ਕੋਈ ਪੈਟ ਸ਼ੋਪ ਨਹੀਂ ਹੈਗੀ। ਮੈਂ ਤਾਂ ਵੈਸੇ ਸ਼ੌਂਕ ਨੂੰ, ਮੇਰੀ ਤਾਂ ਸੈਂਟਰੀ ਹਾਰਡਵੇਅਰ ਦੀ ਦੁਕਾਨ ਆ, ਅਤੇ ਮੇਰੇ ਪਿੱਛੇ ਇੱਥੇ ਦੁਕਾਨ 'ਤੇ ਜਗ੍ਹਾ ਸੀਗੀ, ਮੈਂ ਉੱਥੇ ਸ਼ੌਂਕ ਨੂੰ ਇਹ ਚਿੜੀਆਂ ਰੱਖ ਲਈਆਂ। ਪਹਿਲਾਂ ਮੇਰੀਆਂ ਉਦੋਂ ਘਰੇ ਸੀਗੀਆਂ, ਅਤੇ ਘਰੋਂ ਫਿਰ ਘਰੇ ਟਾਈਮ ਨਹੀਂ ਇਹਨਾਂ ਨੂੰ ਜ਼ਿਆਦਾ ਮਿਲਦਾ ਸੀਗਾ, ਇਸ ਲਈ ਫਿਰ ਮੈਂ ਇਹਨਾਂ ਨੂੰ ਦੁਕਾਨ 'ਤੇ ਹੀ ਲਿਆਇਆ ਸੀ ਇੱਥੇ ਪਿੱਛੇ। ਅਤੇ ਨਾ ਹੀ ਮੇਰੀ ਕੋਈ ਰੇਂਜ ਦੇ ਵਿੱਚ, ਹੈ ਨਾ, ਹੋਰ ਕੋਈ ਜਾਨਵਰ ਹੈਗਾ ਵਾ ਵੀ ਜਾਂਦੀ ਲੈਣ ਨੂੰ ਜਾਂ ਵੇਚਣ ਨੂੰ। ਮੈਂ ਸੇਲ ਪਰਚੇਜ ਦਾ ਕੰਮ ਨਹੀਂ ਕਰਦਾ ਗਾ ਇਹਨਾਂ ਦਾ। ਕਈ ਮੇਰੇ ਵੀਰ ਕਹਿ ਦਿੰਦੇ ਆ ਵੀਰੇ ਐਂ ਕਰਕੇ ਵੀ ਆਹ ਪੋਸਟ ਸਾਡੀ ਆਹ ਜਾਨਵਰ ਵੇਚਣਾ ਸੀ, ਐਂ ਕਰਦਾ ਹੈ ਨਾ, ਵੀ ਆਹ ਪੋਸਟ ਪਾ ਦਿਓ ਜਾਂ ਨਹੀਂ। ਮੈਂ ਉਹ ਆਪਦੇ ਪੇਜ 'ਤੇ ਵੀਰੇ ਨਹੀਂ ਪਾਉਂਦਾ ਗਾ ਉਹੋ ਜਿਹੀ ਕੋਈ ਵੀ ਪੋਸਟ, ਹੈ ਨਾ। ਅਤੇ ਨਾ ਹੀ ਮੇਰੇ ਪੇਜ 'ਤੇ ਕੋਈ ਇਹੋ ਜਿਹਾ ਕਮੈਂਟ ਹੁੰਦਾ ਜਾਂ ਮੇਰੀ ਕੋਈ ਇਹੋ ਜਿਹੀ ਪੋਸਟ ਹੋਵੇ ਜਿਹਦੇ ਵਿੱਚ ਮੈਂ ਇਹਨਾਂ ਦੀ ਸੇਲ ਪਰਚੇਜ ਦੀ ਗੱਲ ਕਰਾਂ। ਮੈਂ ਇਹੋ ਜਿਹੀ ਕੋਈ ਪੋਸਟ ਨਹੀਂ ਪਾਉਂਦਾ ਇਹਨਾਂ ਦੀ ਵੀ ਜਿਹੜੀ ਕਿਸੇ ਨੂੰ ਐਂ ਲੱਗੇ ਵੀ ਹਾਂ ਯਾਰ ਵੀ ਮੈਂ ਵੀ ਬੰਦੇ ਐਂ ਇਕੱਠੇ ਜੋੜ ਕੇ, ਹੈ ਨਾ, ਸਾਰੇ ਜਿਹੜੇ ਵੀ ਮੈਂ ਤਾਂ ਬੰਦੇ ਉਹ ਇਕੱਠੇ ਕੀਤੇ ਵੀ ਜਿਨ੍ਹਾਂ ਨੂੰ ਇਹਨਾਂ ਦਾ ਸ਼ੌਂਕ ਆ ਰੱਖਣ ਦਾ। ਆਪਾਂ ਤਾਂ ਬਸ ਜਾਣਕਾਰੀ ਦੇਣ ਵਾਸਤੇ ਇਹ ਪੇਜ ਬਣਾਇਆ ਵਾ, ਨਾ ਕਿ ਆਪਾਂ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ, ਹੈ ਨਾ, ਇਕੱਠੇ ਕਰਕੇ ਗਾਂਹ ਦੀ ਗਾਂਹ ਵੀ ਕਹਿ ਦਈਏ ਵੀ ਆਪਦੇ ਵੀ ਜਾਨਵਰ ਵੇਚਣ ਵਾਸਤੇ ਵੀ ਤੁਹਾਨੂੰ ਸਾਰਿਆਂ ਨੂੰ ਇਕੱਠੇ ਕਰ ਲਿਆ। ਇਹਦੇ ਵਿੱਚ ਉਹੋ ਜਿਹਾ ਆਪਾਂ ਕੁਛ ਨਹੀਂ ਕਰਦੇ। ਇਹਦੇ ਵਿੱਚ ਆਪਾਂ ਸਿਰਫ ਤੁਹਾਨੂੰ ਸ਼ੌਂਕੀਏ ਬੰਦੇ ਇਕੱਠੇ ਕਰਨੇ, ਸਿਰਫ ਆਪਾਂ ਪੇਜ ਦੇ ਵਿੱਚ ਜਿਨ੍ਹਾਂ ਨੂੰ ਇਹਨਾਂ ਦਾ ਸ਼ੌਂਕ ਆ। ਮੈਂ ਕਿਸੇ ਨੂੰ ਇਨਵਾਈਟ ਨਹੀਂ ਕੀਤਾ ਵੀ ਇਹਦੇ ਵਿੱਚ ਵੀ ਹਾਂ ਵੀ ਆ ਬਈ ਤੂੰ ਪੇਜ ਲਾਈਕ ਕਰ ਮੇਰਾ, ਉਹ ਕਰਨਾ। ਮੇਰਾ ਸਭ ਨੂੰ ਬਸ ਇਹਦੇ ਵਿੱਚ ਆਪਣੇ ਪੇਜ ਦੇ ਵਿੱਚ ਉਹੀ ਬੰਦੇ ਆ ਸਿਰਫ ਜਿਨ੍ਹਾਂ ਨੂੰ ਇਹਨਾਂ ਨੂੰ ਦੇਖ ਕੇ ਹਾਂ ਯਾਰ ਵਧੀਆ ਸ਼ੌਂਕ ਜਿਹੜੀ ਕਹਿ ਦਈਏ ਵੀ ਦੇਖ ਕੇ ਰੂਹ ਖੁਸ਼ ਹੁੰਦੀ ਜਿਨ੍ਹਾਂ ਬੰਦਿਆਂ ਦੀ, ਬਸ ਉਹੀ ਬੰਦੇ ਆਪਣੇ ਪੇਜ ਦੇ ਵਿੱਚ। ਅਤੇ ਇੱਕ ਮੇਰੇ ਵੀਰੋ ਮੈਂ ਤੁਹਾਨੂੰ ਯਾਰ ਮੇਨ ਗੱਲ ਦੱਸਣੀ ਭੁੱਲ ਗਿਆ ਵੀ ਹੁਣ ਜਿਵੇਂ ਤੁਸੀਂ, ਹੈ ਨਾ, ਕਹਿੰਦੇ ਨੇ ਬਾਈ ਗੁੱਲੀ ਡੰਡਾ ਕਿੱਥੋਂ ਮਿਲੂਗਾ, ਗੁੱਲੀ ਡੰਡਾ ਕਿੱਥੋਂ ਮਿਲੂਗਾ। ਜਿਹਨਾਂ ਨੂੰ ਪਤਾ ਉਹ ਤਾਂ ਚਲੋ ਠੀਕ ਆ, ਜਿਹਨਾਂ ਨੂੰ ਨਹੀਂ ਪਤਾ ਉਹ ਜਿਵੇਂ ਹੁਣ ਮੰਡੀਆਂ, ਹੈ ਨਾ, ਜਿੱਥੇ ਚੱਲਦੀਆਂ, ਮੰਨ ਕੇ ਚੱਲੋ ਵੀ ਤੁਹਾਡੇ ਨੇੜੇ ਜਿਹੜੀ ਮੰਡੀ ਆ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਆ ਵੀ ਜੇ ਤਾਂ ਕਿਸੇ ਦੇ, ਹੈ ਨਾ, ਤੁਹਾਡੇ ਯਾਰ ਮਿੱਤਰ ਦੇ ਕਿਸੇ ਦੇ ਢੇਰੀ ਦੇ ਵਿੱਚੋਂ ਛਾਣ ਲੱਗਦਾ, ਕਣਕ ਦੇ ਵਿੱਚੋਂ ਛਾਣ ਲੱਗਦਾ, ਹੈ ਨਾ, ਪੱਖਾ ਜਿਹੜਾ, ਅਤੇ ਉਹਦੇ ਵਿੱਚ ਗੁੱਲੀ ਡੰਡਾ ਜੇ ਹੈਗਾ ਕਾਫੀ, ਉਹ ਤੁਸੀਂ ਢੇਰੀ ਲੈ ਲਓ ਉਹ ਤੋਂ ਜਿੰਨਾ ਕੁ ਤੁਹਾਨੂੰ ਲੋੜ ਆ, ਜਿੰਨਾ ਕੁ ਲੱਗ ਜੂਗਾ ਤੁਹਾਡਾ। ਮੈਂ ਤਾਂ ਕਾਫੀ ਲੈਣਾ ਹੁੰਦਾ ਵਾ, ਮੈਂ ਤਾਂ 8-10 ਕੁਆਂਟਲ ਲੈਣਾ ਹੁੰਦਾ ਡਰਮ, ਅਤੇ ਮੈਂ ਵੀ ਉਹ ਢੇਰੀ ਦੇ ਹਿਸਾਬ ਨਾਲ ਹੀ ਲੈ ਲੈਣਾ ਹੁੰਦਾ। ਅਤੇ ਬਾਕੀ ਜਿਵੇਂ ਜਿੰਨਾ ਕੁ ਤੁਹਾਡਾ ਲੱਗਣਾ, ਹੈ ਨਾ, ਉਨਾ ਕੁ ਤੁਸੀਂ ਲੈ ਲਓ ਉਹ ਤੋਂ। ਜੇ ਤੁਹਾਨੂੰ ਉਹਨਾਂ ਤੋਂ ਵੀ ਨਹੀਂ ਮਿਲਦਾ, ਹੈ ਨਾ, ਫਿਰ ਤੁਸੀਂ ਉਹ ਇੱਕ ਦੂਜੇ ਬੈਠੇ ਹੁੰਦੇ ਉੱਥੇ ਪਿਛਲੇ ਪਾਸੇ, ਨਾ, ਜਿਹੜੇ ਛਾਣ ਜਾਂ ਖਰੀਦ ਕੇ ਲੈ ਕੇ ਜਾਂਦੇ ਹੁੰਦੇ ਆ, ਅਤੇ ਉਹ ਪਿੱਛੇ ਮੰਡੀ ਦੇ ਕਿਸੇ ਪਾਸੇ ਦੇ ਹੁੰਦੇ ਆ, ਉਹ ਉੱਥੇ ਬੈਠੇ ਉਹ ਛਾਣਦੇ ਹੁੰਦੇ ਆ ਉਹ ਕਣਕ, ਅਤੇ ਉਹਦੇ ਵਿੱਚੋਂ ਜਿਹੜਾ ਗੁੱਲੀ ਡੰਡਾ ਨਿਕਲਦਾ ਉਹ ਵੇਚ ਦਿੰਦੇ ਹੁੰਦੇ ਆ। ਤਕਰੀਬਨ ਉਹ ਰੇਟ ਤਾਂ ਚਲੋ ਤੁਹਾਨੂੰ ਆਪੇ ਲੱਗ ਜੂਗਾ ਪਤਾ, ਦੱਸ ਦੇਣਗੇ ਕਿੰਨੇ ਕੁ ਦਾ ਉਹ, ਅਤੇ ਤੁਸੀਂ ਉਹਨਾਂ ਤੋਂ ਤੁਸੀਂ ਲੈ ਸਕਦੇ ਆ ਉਹ ਗੁੱਲੀ ਡੰਡਾ। ਹੁਣ ਇਹ ਆਹ ਟਾਈਮਾਂ 'ਚ ਤਾਂ ਸਸਤਾ ਮਿਲ ਜਾਂਦਾ, ਮੁੜ ਕੇ ਗਾਂਹ ਜਾ ਕੇ ਮਹਿੰਗਾ ਮਿਲਦਾ, ਫਿਰ ਉਦੋਂ ਲੈਣਾ ਵੀ ਔਖਾ ਹੋ ਜਾਂਦਾ, ਹਰੇਕ ਜਗ੍ਹਾ ਤੋਂ ਮਿਲਦਾ ਉਹ ਨੀਗਾ ਉਹ। ਤਾਂ ਇਸ ਲਈ ਹੁਣ ਟਾਈਮ ਆ, ਤੁਸੀਂ ਆਪਦਾ ਜਿੰਨਾ ਚਾਹੀਦਾ, ਹੈ ਨਾ, ਸਾਰਿਆਂ ਨੂੰ ਉਹਨਾਂ ਤੁਸੀਂ ਇਕੱਠਾ ਕਰ ਲਓ ਉਹ। ਬਾਕੀ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਕਰ ਦਿਓ। ਇੱਕ ਸੱਚ ਹੋਰ ਵੀਰੇ, ਤੁਸੀਂ ਆ ਕਈ ਪੁੱਛਦੇ ਹੁੰਦੇ ਆ ਨਾ ਵੀ ਐਂ ਕਰਕੇ ਯਾਰ ਵੀ ਸਾਡੇ ਜਾਨਵਰ ਆਹ ਐਂ ਖੁਰਕਦੇ ਜਿਹੇ ਰਹਿੰਦੇ ਆ, ਜਿਵੇਂ ਆਹ ਦੇਖੋ ਤੁਸੀਂ ਉਹ ਗਰੀਨ ਜਿਹਾ ਅਤੇ, ਹੈ ਨਾ, ਉਹ ਬਲੂ ਜਿਹਾ ਬੈਠਾ ਖੁਰਕੀ ਜਿਹੇ ਜਾਂਦੇ ਆ, ਵੀ ਅਸੀਂ ਬਾਈ ਇਹਨਾਂ ਦੇ ਕੋਈ ਜੀ ਜੂ ਆ। ਮੈਂ ਉਹਨਾਂ ਨੂੰ ਦੱਸਦਾ ਵੀਰੇ ਇਹ ਕੋਈ ਜੀ ਨਹੀਂ ਹੈਗੇ, ਇਹਦਾ ਜਿਵੇਂ ਮੰਨ ਕੇ ਚਲੋ ਵੀ ਤੰਦਰੁਸਤ ਆ, ਜਿਹੜੇ ਉਹਨਾਂ ਦੀ ਨਿਸ਼ਾਨੀ ਆ ਇਹ, ਵੀ ਇਹ ਜਾਨਵਰ ਤੰਦਰੁਸਤ ਆ। ਹੁਣ ਹੈਗੀ ਰੁੱਤ ਥੋੜ੍ਹੀ ਜਿਹੀ ਚੇਂਜ ਹੁੰਦੀ ਆ, ਇਹਨਾਂ ਨੇ ਨਾ ਜਿਹੜੇ ਆਹ ਛੋਟੇ ਖੰਭ ਹੁੰਦੇ ਇਹਨਾਂ ਦੀ ਸਫਾਈ ਕਰਦੇ ਆ, ਇਹ ਸਫਾਈ ਕਰੀ ਜਾਂਦੇ, ਅਤੇ ਛੋਟੇ ਪੁਰਾਣੇ ਹੁੰਦੇ ਉਹ ਇਹਨਾਂ ਨੇ ਨਾਲ ਦੀ ਨਾਲ ਕੱਢੀ ਜਾਣੇ ਹੁੰਦੇ ਆ, ਅਤੇ ਇਸ ਲਈ ਇਹ ਆਪਣੀ ਸਫਾਈ ਕਰਦੇ ਆ। ਕੋਈ ਚੱਕਰ ਨਹੀਂ ਇਹੋ ਜਿਹਾ, ਜੀ ਜੂ ਇਹ ਰਹਿਣ ਦਿੰਦੇ ਇਹਨਾਂ ਨੇ, ਮੈਂ ਦੰਦੀ ਵੱਢ ਦਿੰਦੇ ਆ ਤਾਂ ਮਾਸ ਲਾ ਦਿੰਦੇ ਆ, ਇਹ ਜੀ ਜੂ ਕਿਤੇ ਰਹਿਣ ਦਿੰਦੇ ਆ ਇਹ। ਅਤੇ ਬਾਕੀ ਕੋਈ ਨਹੀਂ, ਹੁਣ ਗਾਂਹ ਹਜੇ ਥੋੜ੍ਹਾ ਜਿਹਾ ਨਾ ਮੌਸਮ ਠੰਡਾ ਵਾ, ਮੀਂਹ ਮੂੰਹ ਪੈ ਜਾਂਦਾ, ਅਤੇ ਗਾਂਹ ਜਾ ਕੇ ਜਦੋਂ ਗਰਮੀ ਹੋ ਗਈ ਉਦੋਂ ਤੁਹਾਨੂੰ ਦੱਸ ਦਾਂਗੇ ਵੀ ਜਦੋਂ ਇਹਨਾਂ 'ਤੇ ਜਦੋਂ ਜ਼ਿਆਦਾ ਗਰਮੀ ਜਿਹੀ ਮੰਨਣ ਲੱਗ ਗਏ ਨਾ, ਖੰਭ ਜੇ ਖੋਲ੍ਹ ਕੇ ਬਹਿਣ ਲੱਗ ਗਏ, ਅਤੇ ਉਦੋਂ ਇਹਨਾਂ 'ਤੇ ਤੁਸੀਂ ਡਟੋਲ ਛਿੜਕ ਸਕਦੇ ਆ, ਥੋੜ੍ਹਾ ਜਿਹਾ ਡਟੋਲ ਪਾ ਕੇ ਪਾਣੀ 'ਚ, ਹੈ ਨਾ, ਮੰਨ ਕੇ ਚਲੋ ਵੀ 2-3 ਬੂੰਦਾਂ ਪਾ ਕੇ ਅੱਧਾ 1 ਲੀਟਰ ਦੇ ਵਿੱਚ, ਉਦੋਂ ਤੁਸੀਂ ਇਹਨਾਂ 'ਤੇ ਛਿੜਕ ਸਕਦੇ ਆ। ਹਾਲੇ ਤੁਸੀਂ ਇਹੋ ਜਿਹਾ ਕੁਛ ਨਾ ਕਰਿਓ। ਤਾਂ ਬਾਕੀ ਧੰਨਵਾਦ ਜੀ ਵੀਡੀਓ ਦੇਖਣ ਲਈ, ਮਿਹਰਬਾਨੀ।